No, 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 no. Mario. रहमान रहीम अस्सलाम वालेकुम व्यूअर, क्या हाल चाल है? ठीक ठाक हो? तो वैसे ठीक है, उम्मीद करना कि तुसी खरीयत नाल होसो, थोड़ी दुआ नाल असी भी ठीक है। व्यूअर मैं अब्दुलरहमान और तुसी देख रहे हो यूट्यूब चैनल झंकिंग व्लॉग। दोस्तों असी मकान बनाए सी ते भर्ती स्टार्ट, असी व्यूअर अपने मकानों की जिहड़ी है ना भर्ती स्टार्ट की हुई है, ते चूंकि अगे ट्राली आ नहीं सकती उहदी वजह तो सानू मट्टी पिछू चक के लैनी पैंदी है। तुहानू चैक करवाने कि किहड़ी जगह ते मट्टी आंदी है साडी, तां असीं चक के लै के आने हैं। जी व्यूअर, तो यह जगह है जी, इत्थे ट्रॉली आती है तो मिट्टी ला के जड़ा ना चले जाते हैं, क्योंकि अगे ना गली का मसला है, अगे ट्रॉली जा नहीं सकती, जिहड़ी वजह तो मजबूरन सानू इस जगह पर मिट्टी उतार के तो अगे जी है ना हाथ वाली जी रेहड़ी है ना उहदी मदद नाल ना अगे लैके जा रहे हैं घर तक। तो अलहमदुल्ला के इस टाइम तक ना ये चौथी ट्राली आ चुकी है, तो दो ट्रालियाँ उम्मीद है कि दो ट्रालियाँ होर आनगियां जाके साड़ी जिहड़ी है ना भर्ती मुकम्मल होएगी। तो इस जगह पर आँदी है ट्राली, अगर तुसी चेक कर सकते हो कि अगे जिहड़ी है ना जगह बहुत तंग है, ये तुसी चेक कर सकते हो, अगे जिहड़ी एंट्री है ना साड़ी गली दी बहुत तंग है, ये तुसी वेख सकते हो निज़ाम, क्योंकि इस जगह पर ना अगे ट्राली गुजर नहीं सकती, नामुमकिन है। ये भी पर चेक कर सकते हो, ये गली दी जड़ी है ना एंट्री पिछली साइड दे ना इत्थे एंटर होंदी है ट्राली, तो इस जगह पर ना ये चुराया जड़ा है ना इत्थे आके उतार देंदे ने। ये चेक कर सकते हो व्यूअर कि अगे जड़ी है ना गली का निज़ाम बहुत ही खराब होया है। ये व्यूअर सीवरेज का मसला है कि ये जो पैंप पाए थे ना सीवरेज के वो काफ़ी तंग ने, छोटे पैंप आए इहदी वजह तो ना मसला बन जाता सीवरेज का भी। यह तुसीं हुण भी चैक कर सकते हो कि सारा जिहड़ी आ लीकिंग है सीवरेज की। तो तुहानूं जाके ना मैं कमरे चैक करवाना जिहड़े असी नवें बनाए उहदी जिहड़ी है भर्ती असी स्टार्ट की हुई है, तो चल के दिखाना मैं तुहानूं कमरे भी। ये भी चैक कर सकते हो, एक कमरा ये बनाया असी, चैक कर सकते हो जी। ये भी वरना असी टी आर गर्डर पाया, टी आर गर्डर टैल वगैरह पाई है उत्ते, तो जिहड़ी है टी आर और गर्डर जिहड़े ना दो कमरे की जिहड़ी लागत है ना इस टाइम तक असी कम से कम 97,000 यानी कि 1,00,000 रुपया बना लो, 1,00,000 के विच दो कमरिया का जिहड़ा है ना टी आर गर्डर सानू मिले ने। उस तो बाद टैल की गल करने, टैल जिहड़ी है जिहड़ी इहदे उत्ते असी टैल पाई है वो सानू मिली है 12,000 तो 1,000 जिहड़ी पट्ठे तो लैके घर तक जिहड़ी उन्होंने पहुँचाई है सानू रेहड़े वाले ने टाइल, वो जनाब टाइल की जिहड़ी लागत है 12,000 रुपया है, तो असी चुकवाई सी 15,000, सॉरी 15,000 कह चुका, 1,500 असी मंगवाई सी, क्योंकि जिहड़ी है ना 300 टाइल असी वध मंगवाई सी, वही टुट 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 जांदी है ने विच, तो चलो कोई मसला ना खड़ा होए। तो अगे चलने तुम दूसरा कमरा मैं चेक करवाना, ये व्यूअर है दूसरा कमरा दो। ये व्यूअर वेख सकते हो कि एक कमरे की जड़ी है ना असी भर्ती तकरीबन मुकम्मल कर चुके हैं, कुटनी वगैरह हुण है, यदि कुटाई वगैरह होएगी ना फिर जाके पता चलना है कि कितनी एक होर मिट्टी ये पैगी अंदर कमरे के, लेकिन इस टाइम तक ना एक कमरे की भर्ती जी असं मुकम्मल कर चुके हैं, मिट्टी वगैरह जी सुट चुके हैं, तो बाकी तुम दूसरा कमरा मैं चेक करवाना उस स्टार्ट है भर्ती। ये भी वर चेक कर सकते हो तुम कि दूसरे कमरे की जी भर्ती है ना असी शुरू की हुई है, काफ़ी सारी असं मिट्टी पा चुके हैं इस कमरे के अंदर भी। तो पहले गल करने कि पहले जी मिट्टी लैके असी आते रहे ना,
ਅਤੇ ਪਹਿਲੇ ਵੀ ਵਾਰ ਨਾ ਅਸੀਂ ਮੱਟੀ ਇੱਥੇ ਬਾਹਰ ਸੁੱਟਦੇ ਰਹੇ ਸੈਨ ਦੇ ਵਿੱਚ ਅਤੇ ਇੱਥੋਂ ਚੱਕ ਕੇ ਫਿਰ ਕਮਰੇ ਦੇ ਅੰਦਰ ਅਤੇ ਅਸੀਂ ਅੱਜ ਜਿਹੜਾ ਨਾ ਇਹ ਫੱਟੇ ਵਾਲੀ ਤਰਕੀਬ ਲਾਈ ਹੈ ਕਿ ਫੱਟਾ ਰੱਖਿਆ ਇੱਥੇ ਅਤੇ ਅੰਦਰ ਹੀ ਜਨਾਬ ਅਸੀਂ ਡਾਇਰੈਕਟ ਹੀ ਲੈ ਕੇ ਜਾ ਰਹੇ ਹਾਂ ਜਿਹੜੀ ਰੇਹੜੀ ਹੈ ਨਾ ਹੱਥ ਵਾਲੀ ਡਾਇਰੈਕਟ ਹੀ ਅੰਦਰ ਲੈ ਕੇ ਜਾ ਰਹੇ ਹਾਂ ਬਾਸਾਨੀ ਜਿਹੜੀ ਹੈ ਨਾ ਮਿੱਟੀ ਅੰਦਰ ਚਲੀ ਜਾ ਰਹੀ ਹੈ ਇਹ ਹੈ ਜੀ ਦੂਸਰਾ ਕਮਰਾ ਜੀ ਦੋ ਕਮਰੇ ਬਣਾਇਆ ਫਿਲਹਾਲ ਅਸੀਂ ਜਿਹੜੀ ਇਹਦੀ ਵਰਤੀ ਰੱਖੀ ਹੈ ਨਾ ਉਹ 3.5 ਫੁੱਟ ਹੈ ਕਿਉਂਕਿ ਇੱਥੇ ਨਾ ਗਲੀਆਂ ਗੁਲੀਆਂ ਦਾ ਮਸਲਾ ਸੀਵਰੇਜ ਦਾ ਮਸਲਾ ਉਹਦੀ ਵਜ੍ਹਾ ਤੋਂ ਨਾ ਨਿਜ਼ਾਮ ਬਹੁਤ ਖਰਾਬ ਹੋਇਆ ਹੈ ਉਹਦੀ ਵਜ੍ਹਾ ਤੋਂ ਜਿਹੜੀ ਹੈ ਨਾ ਵਰਤੀ ਸਾਨੂੰ ਰੱਖਣੀ ਪਈ ਹੈ ਮਜਬੂਰਨ 3 ਤੋਂ 3.5 ਫੁੱਟ ਅਤੇ ਜਿਸ ਕਰਕੇ ਨਾ ਇਹਦੀ ਕਾਫੀ ਸਾਰੀ ਉੱਚਾਈ ਹੈ ਉੱਚੀ ਹੋਣ ਦੀ ਵਜ੍ਹਾ ਤੋਂ ਨਾ ਵਰਤੀ ਵਾਲਾ ਬੜਾ ਨਿਜ਼ਾਮ ਹੈ ਅਤੇ ਪਹਿਲੇ ਅਸੀਂ ਜਿਹੜੀ ਮੱਟੀ ਹੈ ਨਾ ਬੈਰੂ ਲਿਆ ਕੇ ਨਾ ਹੱਥ ਵਾਲੀ ਰੇਹੜੀ ਦੀ ਮਦਦ ਨਾਲ ਇੱਥੇ ਸੁੱਟਦੇ ਰਹੇ ਇੱਥੋਂ ਚੱਕ ਕੇ ਫਿਰ ਅੰਦਰ ਅਤੇ ਇੱਕ ਕਮਰੇ ਦਾ ਔਕਸੋ ਕਰਕੇ ਅਸੀਂ ਕਰ ਲਈ ਸੀ ਵਰਤੀ ਅਤੇ ਦੂਸਰੇ ਦੀ ਜਿਹੜੀ ਹੈ ਉਹ ਇਹੀ ਤਰਕੀਬ ਲਾਈ ਆ ਫੱਟੇ ਵਾਲੀ ਫੱਟਾ ਰੱਖ ਕੇ ਨਾ ਫਿਰ ਅੰਦਰ ਮੱਟੀ ਜੀ ਵੀਵਰ ਅਤੇ ਇਹ ਜਿਹੜੀ ਹੈ ਨਾ ਅਸੀਂ ਸੀਡੀ ਬਣਾਈ ਹੈ ਜਿਹੜਾ ਇਹ ਸਟੈਪ ਹੈ ਨਾ ਇੱਥੋਂ ਤੱਕ ਇਹ ਇਹ ਜਿਹੜਾ ਸਟੈਪ ਹੈ ਨਾ ਥੱਲੇ ਇਹ ਵਾਲਾ ਸਟੈਪ ਇੱਥੇ ਵਰਤੀ ਆਏਗੀ ਅਤੇ ਅੱਗੇ ਮੈਂ ਚੱਲ ਕੇ ਤੁਹਾਨੂੰ ਸੀਡੀ ਦਿਖਾਉਣਾ 3-4 ਦਿਨ ਹੋ ਚੁੱਕੇ ਸੀ ਸੀਡੀ ਜਿਹੜੀ ਹੈ ਨਾ ਅਸੀਂ ਤਿਆਰ ਕੀਤੀ ਹੈ ਇਹਦਾ ਪਹਿਲਾ ਸਟੈਪ ਹੈ ਦੂਸਰਾ ਸਟੈਪ ਇਹ ਤੀਸਰਾ ਚੌਥਾ ਇਹ ਪੰਜਵਾਂ ਸਟੈਪ 6, 7, 8, 9, 10, 11, 12, 14 17 ਸਟੈਪ ਹੋ ਗਏ ਨੇ 17 ਸਟੈਪ ਅਸੀਂ ਬਣਾਏ ਨੇ ਜਨਾਬ ਸੀੜੀ ਦੇ ਇਹ ਕਮਰੇ ਦੀ ਉਤਲੀ ਹੈ ਲੋਕੇਸ਼ਨ ਛੱਤ ਦੀ ਇਹ ਵੀਵਰ ਦੋਨੋਂ ਕਮਰਿਆਂ ਦੀ ਛੱਤ ਹੈ ਇਹਦੇ ਉੱਤੇ ਮੈਂ ਮੌਜੂਦ ਹਾਂ ਇਹ ਡਬਲ ਟਾਈਲ ਹੈ ਵੈਰੀ ਗੁੱਡ ਬਸ ਆਹ ਕਦੇ ਤੇ ਇਹਨਾਂ ਕਮਰੇ ਦੀ ਛੱਤ ਦੀ ਗੱਲ ਕਰਾਂਗਾ ਕਿ ਜਿਹੜੀ ਇਹਦੀ ਜਿਹੜੀ ਹੈ ਨਾ ਛੱਤ ਅਸੀਂ ਡਬਲ ਕੀਤੀ ਉਹਦੇ ਵਿੱਚ ਕਿਹੜੀ ਚੀਜ਼ ਅਸੀਂ ਮਿਲਾਵਟ ਕਰਾਈ ਹੈ ਕਿਹੜੀ ਚੀਜ਼ ਇਹਦੇ 'ਤੇ ਲਵਾਈ ਹੈ ਅਤੇ ਗੱਲ ਕਰਾਂਗਾ ਜਨਾਬ ਇਹਦੇ ਵਿੱਚ ਜਿਹੜਾ ਹੈ ਨਾ ਤੁਸੀਂ ਮਾਰਬਲ ਪਾਊਡਰ ਜਿਹੜਾ ਹੈ ਨਾ ਮਾਰਬਲ ਪਾਊਡਰ ਔਰ ਸੀਮੈਂਟ ਉਹ ਜਿੰਨੇ ਵੀ ਮੇਰੇ ਵੀਵਰ ਨੇ ਅਗਰ ਉਹ ਟੀ ਆਰ ਗਾਰਡਰ ਜਿਹੜੀ ਹੈ ਨਾ ਟੀ ਆਰ ਗਾਰਡਰ ਪਵਾਉਂਦੇ ਨੇ ਨਾ ਛੱਤਾਂ ਦੇ ਅਤੇ ਉਹਨਾਂ ਦੀ ਵਾਸਤੇ ਇਹ ਹੈ ਅਹਿਮ ਗੱਲ ਹੈ ਕਿ ਤੁਸੀਂ ਜਿਹੜਾ ਨਾ ਉਹ ਮਾਰਬਲ ਪਾਊਡਰ ਲੈ ਕੇ ਔਰ ਸੀਮੈਂਟ ਦੀ ਮਿਲਾਵਟ ਕਰਾ ਕੇ ਤੁਸੀਂ ਉਹ ਉੱਤੇ ਡਬਲ ਕਰਾਉਣਾ ਹੈ ਜਦ ਵੀ ਤੁਸੀਂ ਡਬਲ ਟਾਇਰ ਕਰਾਉਣੀ ਹੈ ਉਹਦੇ ਉੱਤੇ ਮਾਰਬਲ ਪਾਊਡਰ ਔਰ ਜਿਹੜਾ ਹੈ ਨਾ ਸੀਮੈਂਟ ਉਹ ਤੁਸੀਂ ਲਾਜ਼ਮੀ ਪਵਾਉਣਾ ਹੈ ਉਹਦੇ ਉੱਤੇ ਕਿਉਂਕਿ ਅਗਰ ਰੇਤ ਸੀਮੈਂਟ ਤੁਸੀਂ ਮਿਕਸ ਕਰਾ ਕੇ ਉਹਦੇ ਉੱਤੇ ਡਬਲ ਕਰਾਸੋ ਉਹਦੇ ਵਿੱਚ ਇਹ ਹੈ ਜਦੋਂ ਵੀ ਬਾਰਿਸ਼ ਆਉਣਗੀਆਂ ਉਹਦੇ ਵਿੱਚ ਜਿਹੜੀ ਹੈ ਨਾ ਰੇਤ ਉਹ ਨਿਕਲ ਜਾਣੀ ਹੈ ਫਿਰ ਉਹ ਜਿਹਾ ਮਸਲਾ ਹੀ ਅਸੀਂ ਵੀ ਵੀਵਰ ਇਸੇ ਤਰ੍ਹਾਂ ਹੀ ਕਰਾਇਆ ਸੀ ਕਿ ਜਿਹੜਾ ਹੈ ਨਾ ਮਾਰਬਲ ਪਾਊਡਰ ਲਿਆ ਸੀ ਅਸੀਂ ਉਸ ਤੋਂ ਬਾਅਦ ਲੈ ਸੀ ਸੀਮੈਂਟ ਦੇ 2 ਥੈਲੇ ਸਾਡੇ ਇਹਦਾ ਡਬਲ ਛੱਤ ਹੈ 2 ਕਮਰਿਆਂ ਦੀ ਤਾਂ 2 ਸੀਮੈਂਟ ਦੇ ਥੈਲੇ ਲੱਗੇ ਔਰ ਕਮ ਸੇ ਕਮ 15 ਜਿਹੜੇ ਹੈ ਨਾ ਥੈਲੇ ਸਾਡੇ ਮਾਰਬਲ ਪਾਊਡਰ ਦੇ ਇਹਨਾਂ ਛੱਤਾਂ 'ਤੇ ਲੱਗ ਗਏ ਅਤੇ ਅਗਰ ਕੋਈ ਵੀ ਇਸ ਤਰ੍ਹਾਂ ਦਾ ਕਰਵਾਉਂਦਾ ਕੰਮ ਟੀ ਆਰ ਗਾਰਡਰਾਂ ਦਾ ਅਤੇ ਟੈਲ ਵਗੈਰਾ ਦਾ ਅਗਰ ਡਬਲ ਕਰਵਾਉਂਦਾ ਤਾਂ ਉਹਦੇ ਉੱਤੇ ਲਾਜ਼ਮਨ ਜਿਹੜਾ ਨਾ ਮਾਰਬਲ ਪਾਊਡਰ ਔਰ ਤੁਸੀਂ ਸੀਮੈਂਟ ਵਗੈਰਾ ਮਿਕਸ ਕਰਵਾ ਕੇ ਤੁਸੀਂ ਉਹ ਲਵਾਉਣਾ ਹੈ ਕਿਉਂਕਿ ਉਹਦੇ ਵਿੱਚ ਇਸ ਤਰ੍ਹਾਂ ਬਣ ਜਾਂਦਾ ਜਿਸ ਤਰ੍ਹਾਂ ਤੁਸੀਂ ਨਾ ਕੋਈ ਕਿਸੇ ਕਿਸਮ ਦੀ ਟੈਲ ਲਵਾ ਦਿੰਦੇ ਹੋ ਮਤਲਬ ਵੀ ਜਿਸ ਤਰ੍ਹਾਂ ਅਸੀਂ ਫਰਸ਼ ਵਗੈਰਾ ਤਲਵਾ ਰਹੇ ਹਾਂ ਪੱਥਰ ਇਸ ਤਰ੍ਹਾਂ ਦਾ ਬਣ ਜਾਂਦਾ ਲੋਕੇਸ਼ਨ ਜਿਹੜੀ ਹੈ ਨਾ ਛੱਤ ਦੀ ਜੀ ਵੀਵਰ ਤੇ ਮੈਂ ਗੱਲ ਕਰਾਂਗਾ ਇਹਨਾਂ 2 ਕਮਰਿਆਂ ਦੀ ਲਾਗਤ ਦੀ ਅਤੇ ਗੱਲ ਕਰਨੀ ਆ ਲਾਗਤ ਦੀ ਕਿ ਜਿਹੜੀ ਅਸੀਂ ਇੱਟ ਚੁਕਵਾਈ ਸੀ ਇੱਟ ਜਿਹੜੀ ਹੈ ਨਾ ਉਹ ਕਮ ਸੇ ਕਮ ਸਾਨੂੰ 10,000 ਤੋਂ 1,000 ਮਿਲੀ ਹੈ ਅਤੇ ਅਸੀਂ ਜਿਹੜੀ ਇੱਟ ਚੁਕਵਾਈ ਹੈ ਨਾ ਉਹ ਕਮ ਸੇ ਕਮ 11,000 ਜਿਹੜੀ ਇੱਟ ਹੈ ਉਹ ਅਸੀਂ ਨਵੀਂ ਮੰਗਵਾਈ ਹੈ ਅਤੇ ਕੁਝ ਇੱਟ ਜਿਹੜੀ ਹੈ ਨਾ ਪੁਰਾਣੀ ਵਗੈਰਾ ਉਹ ਜਿਹੜੀ ਸਹੀ ਸੀ ਇੱਟ ਅਸੀਂ ਉਹ ਇੱਟ ਥੱਲੇ ਦਿਵਾਈ ਹੈ ਐਰਿਆਂ ਦੇ ਵਿੱਚ ਵੀ ਉਹ ਨਾ ਜਿਹੜੀ ਇੱਟ ਕਾਬਿਲ ਇਸਤੇਮਾਲ ਸੀ ਉਹ ਅਸੀਂ ਲਗਵਾ ਚੁੱਕੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਇੱਟ ਨਵੀਂ ਵੀ ਲਈ ਹੈ ਉਹਦੇ ਵਿੱਚ ਸਾਨੂੰ ਕਮ ਸੇ ਕਮ 11,000 ਇੱਟ ਜਿਹੜੀ ਹੈ ਚੁਕਵਾਉਣੀ ਪਈ ਹੈ ਉਸ ਤੋਂ ਬਾਅਦ ਗੱਲ ਕਰਾਂਗਾ ਵੀਵਰ ਤੁਹਾਡੇ ਨਾਲ ਕਿ ਜਿਹੜੀ ਇਹਦੀ ਟਾਈਲ ਹੈ ਛੱਤ ਵਾਲੀ ਟਾਈਲ ਉਹ ਅਸੀਂ ਡਬਲ ਕਰਵਾਈ ਹੈ ਅਤੇ ਉਹਦੇ ਵਿੱਚ ਇਸ ਤਰ੍ਹਾਂ ਜਿਹੜੀ ਟਾਇਲ ਦਾ ਖਰਚਾ ਹੈ ਉਹ ਜਨਾਬ ਜਿਹੜੀ 1,000 ਟਾਇਲ ਹੈ ਨਾ ਉਹ ਸਾਨੂੰ ਮਿਲੀ ਸੀ 12,000 ਤੋਂ ਅਤੇ ਅਸੀਂ ਜਿਹੜੀ ਟਾਇਲ ਹੈ ਅਸੀਂ 1,500 ਚੁਕਵਾਈ ਹੈ 300 ਜਿਹੜੀ ਟਾਇਲ ਹੈ ਅਸੀਂ ਵੱਧ ਚੁਕਵਾਈ ਹੈ ਕਿ ਟੁੱਟ ਵੀ ਜਾਂਦੀਆਂ ਨੇ
कोई मसला मसायल भी होंदा है तो चलो जिहड़ा दा वादा घाटा जिहड़ा ना पूरा हो जाए। तो उस हिसाब नाल सानू 15,500 की जिहड़ी है ना वो सानू टाइल मिल गई है। उस तो बाद गल करांगा इन्हां दे जिहड़े TR गार्डर ने ना वो असी जिहड़े अपने हिसाब नाल चुकवाए ने वो कम से कम सानू 1,00,000 दे विच पै गए ने, मतलब जिहड़ा किराया किरूया पा के ना रेहड़े दा ਅਤੇ ਉਹਦੇ ਵਿੱਚ ਜਿਹੜਾ ਹਿਸਾਬ ਸੋਬ ਆ ਸਾਰਾ ਪਾ ਕੇ ਕੱਲੀ ਵਗੈਰਾ ਪਾ ਕੇ ਸਾਨੂੰ 1,00,000 ਰੁਪਇਆ ਦਾ ਜਿਹੜਾ ਇਹਨਾਂ ਦੇ ਖਰਚਾ ਆਇਆ ਹੈ। ਔਰ ਇਹ ਤੁਹਾਨੂੰ ਗੱਲ ਕਰਾਂਗਾ ਜਿਹੜਾ ਅਸੀਂ ਲਿਆ ਸੀ ਨਾ ਗਾਡਰ ਲਿਆ ਸੀ 300 ਕਿਲੋਗ੍ਰਾਮ, 3 ਕਿਲੋਗ੍ਰਾਮ ਦਾ ਮਤਲਬ ਅਸੀਂ ਉਹ ਇੱਕ ਗਾਡਰ ਜਿਹੜਾ ਨਾ ਅਸੀਂ 4 ਗਾਡਰ ਲਏ ਨੇ। ਉਸ ਤੋਂ ਬਾਅਦ ਜਿਹੜੇ TR ਦੀ ਗੱਲ ਕਰੀਏ ਤਾਂ ਉਹ 800 ਕਿਲੋਗ੍ਰਾਮ ਦੇ ਹਿਸਾਬ ਨਾਲ ਸਦਿਆ ਜਾਂਦਾ ਵੀ ਉਹ 800 ਕਿਲੋਗ੍ਰਾਮ ਵਾਲੇ ਅਸੀਂ ਉਹ TR ਗਾਡਰ ਲਏ ਨੇ 2 ਕਮਰਿਆਂ ਦੇ, ਅਤੇ ਟੋਟਲ ਜਿਹੜਾ ਖਰਚ ਪਿਆ ਸਾਨੂੰ 1,00,000 ਦੇ ਵਿੱਚ ਪੈ ਗਿਆ। ਉਸ ਤੋਂ ਬਾਅਦ ਗੱਲ ਕਰੀਏ ਨਾ ਸੀਮਿੰਟ ਵਗੈਰਾ ਦੀ, ਅਤੇ ਅਸੀਂ ਪਹਿਲੇ ਬੈਠਕ ਤਿਆਰ ਕਰਵਾਈ ਸੀ ਨਵੀਂ, ਅਤੇ ਉਹਦੇ ਵਿੱਚ ਜਿਹੜਾ ਸਾਨੂੰ ਖਰਚ ਆਇਆ ਪਹਿਲੇ ਇੱਟ ਦਾ ਖਰਚ ਆਇਆ ਸੀ 9,500, ਜਿਹੜੀ ਇੱਥੇ ਪਹੁੰਚ ਆਇਆ ਮਤਲਬ ਜਿਹੜੀ ਭੱਠੇ ਤੋਂ ਲੈ ਕੇ ਅਤੇ ਇੱਥੇ ਘਰ ਪਹੁੰਚਾਉਣ ਤੱਕ ਸਾਨੂੰ 9,500 ਰੁਪਇਆ ਪਿਆ ਸੀ। ਇੱਕ ਸਾਲ ਦੀ ਗੱਲ ਹੈ, ਇੱਕ ਸਾਲ ਤੋਂ ਬਾਅਦ ਜਨਾਬ ਜਿਹੜੀ ਹੁਣ ਸਾਨੂੰ ਇੱਟ ਮਿਲੀ ਹੈ ਉਹ ਜਨਾਬ ਸਾਨੂੰ 10,000 ਤੋਂ ਮਿਲੀ ਹੈ। ਇੱਥੋਂ ਮਤਲਬ ਭੱਠੇ ਤੋਂ ਲੈ ਕੇ ਅਤੇ ਇੱਥੇ ਘਰ ਤੱਕ ਪਹੁੰਚ ਜਿਹੜੀ ਇੱਟ ਹੈ ਉਹ ਸਾਨੂੰ 10,000 ਤੋਂ ਮਿਲੀ ਹੈ। ਅਤੇ ਅੱਗੇ ਗੱਲ ਕਰ ਜਾਂਦੇ ਹਾਂ ਸੀਮਿੰਟ ਦੇ ਬਾਰੇ, ਜਿਹੜਾ ਸੀਮਿੰਟ ਦਾ ਆਇਆ ਸੀ ਥੈਲਾ ਜਿਹੜਾ ਨਾ ਉਹ ਮੈਪਲ ਦਾ ਅਸੀਂ ਚੁਕਵਾਇਆ, ਅਤੇ ਜਿਹੜਾ ਮੈਪਲ ਦਾ ਹੈ ਅਸੀਂ ਜਦੋਂ ਬੈਠਕ ਤਿਆਰ ਕਰਵਾਈ ਸੀ ਅਤੇ ਉਸ ਟਾਈਮ ਕਮ ਸੇ ਕਮ ਕੁਛ 700 ਦੇ ਲਗਭਗ ਜਿਹੜਾ ਇੱਕ ਥੈਲਾ ਸਾਨੂੰ ਮਿਲਿਆ ਸੀ, ਅਤੇ ਇਸ ਟਾਈਮ ਜਿਹੜਾ ਅਸੀਂ ਥੈਲਾ ਚੁਕਵਾਇਆ 1,040-1,050 ਦੇ ਵਿੱਚ ਸਾਨੂੰ ਵੀਵਰ ਉਹ 1,040-1,050 ਦੇ ਦਰਮਿਆਨ ਸਾਨੂੰ ਇੱਕ ਥੈਲਾ ਮਿਲਿਆ। ਅਤੇ ਇਹਦੇ ਵਿੱਚ ਨਾ ਅਸੀਂ ਅਲਹਮਦੁਲਿਲਾ ਕਿ ਬੜੀ ਮਜ਼ਬੂਤੀ ਨਾਲ ਕੰਮ ਕਰਵਾਇਆ ਕਿ ਅਸੀਂ ਜਿਹੜਾ ਮੁੱਢ ਇਹਦਾ ਤਿਆਰ ਕਰਵਾਇਆ ਥੱਲੇ ਤੋਂ ਲੈ ਅਤੇ ਉੱਤੇ ਤੱਕ ਅਸੀਂ ਸਾਰਾ ਇਹ ਸਰੀਆ ਪਵਾਇਆ ਕਿ ਕੱਲ੍ਹ ਨੂੰ। ਅਤੇ ਵੀਵਰ ਗੱਲ ਕਰਾਂਗਾ ਸੀਮਿੰਟ ਦੇ ਬਾਰੇ, ਅਤੇ ਜਿਤਨੇ ਕੁ ਸਾਡੇ ਜਿਹੜੇ ਇਸ ਟਾਈਮ ਤੱਕ ਹਾਲ ਹਾਜ਼ਰ ਜਿਹੜੇ ਨਾ ਅਸੀਂ ਸੀਮਿੰਟ ਖਰਚ ਕਰਵਾਇਆ ਉਹ ਕਮ ਸੇ ਕਮ 40 ਦੇ ਲਗਭਗ ਜਿਹੜੀਆਂ ਬੋਰੀਆਂ ਨੇ ਨਾ ਸੀਮਿੰਟ ਦੀਆਂ ਅਸੀਂ ਇਸ ਟਾਈਮ ਖਰਚ ਕਰਵਾ ਚੁੱਕੇ ਹੈ, ਕਿਉਂਕਿ ਉਸਾਰੀ ਦੇ ਦੌਰਾਨ ਜਿਹੜੀ ਅਸੀਂ ਮਤਲਬ ਉਸਾਰੀ ਕਰਵਾਈ ਹੈ ਉਹਦੇ ਵਿੱਚ ਸੀਮਿੰਟ ਲੱਗਾ ਹੈ, ਉਸ ਤੋਂ ਬਾਅਦ ਜਿਹੜੇ ਪਲਸਤਰ ਵਗੈਰਾ ਹੈ, ਉਸ ਤੋਂ ਬਾਅਦ ਜਿਹੜੀ ਸੀੜੀ ਵਗੈਰਾ ਅਸੀਂ ਬਣਵਾਈ ਹੈ, ਕਮ ਸੇ ਕਮ ਨਾ ਤੁਸੀਂ 40 ਦੇ ਉੱਤੇ ਲਾ ਲਓ ਗੱਟੂ, ਕਿਉਂਕਿ ਜਿਹੜੇ ਸੀੜੀ 'ਤੇ ਸਾਡੇ ਖਰਚਾ ਆਇਆ ਨਾ ਗੱਟੂ ਵਗੈਰਾ ਪਲਸਤਰ ਵਗੈਰਾ ਕਰਵਾ ਕੇ ਸੀੜੀ ਤਿਆਰ ਕਰਵਾ ਕੇ ਕਮ ਸੇ ਕਮ 5 ਗੱਟੂ ਨਾ ਅਸੀਂ ਦੁਬਾਰਾ ਵੀ ਚਵਾਏ ਸੀ, 45 ਗੱਟੂ ਤੁਸੀਂ ਲਾ ਲਓ ਜਿਹੜਾ ਅਸੀਂ ਇਸ ਟਾਈਮ ਤੱਕ ਖਰਚ ਕਰ ਚੁੱਕੇ ਹੈ। ਅਤੇ ਉਸ ਤੋਂ ਬਾਅਦ ਅਜੇ ਜਿਹੜਾ ਨਾ ਸਾਡਾ ਫਰਸ਼ ਵਗੈਰਾ ਉਹ ਵੀ ਰਹਿੰਦਾ ਹੈ, ਇਨਸ਼ਾਅੱਲਾ ਉਹ ਵੀ ਕੰਪਲੀਟ ਹੋ ਜਾਏਗਾ, ਫਰਸ਼ ਵਗੈਰਾ ਵੀ ਤਿਆਰ ਕਰਵਾਵਾਂਗੇ। ਅਤੇ ਵੀਵਰ ਇਸ ਤਰ੍ਹਾਂ ਸੀ ਕਿ ਮਸਰੂਫ ਹੋਣ ਦੀ ਵਜ੍ਹਾ ਨਾਲ ਮੈਂ ਤੁਹਾਨੂੰ ਜਿਹੜੀ ਹੈ ਨਾ ਵੀਡੀਓ ਵਗੈਰਾ ਨਹੀਂ ਬਣਾ ਕੇ ਭੇਜ ਸਕਿਆ, ਕਿਉਂਕਿ ਨਾ ਮਜਬੂਰਾਂ ਜਿਹੜਾ ਨਾ ਕੰਮ ਕੁੰਮ ਸਾਨੂੰ ਨਾਲ ਕਰਵਾਉਣਾ ਪੈ ਗਿਆ ਮਿਸਤਰੀ ਦੇ ਨਾਲ, ਕਿਉਂਕਿ ਮਜ਼ਦੂਰ ਵਗੈਰਾ ਅਸੀਂ ਲਵਾਇਆ ਕਦੀ ਨਹੀਂ। ਅਲਹਮਦੁਲਿਲਾ ਕਿ ਕੰਮ ਜਿਹੜਾ ਵੀ ਹੈ ਘਰ ਦਾ ਹੋਵੇ ਜੋ ਵੀ ਹੈ ਨਿਜ਼ਾਮ ਅਸੀਂ ਆਪ ਹੀ ਚਲਾਉਂਦੇ ਹਾਂ, ਮਿਸਤਰੀ ਵੀ ਆਪਣਾ ਹੀ ਸੀ, ਅਸੀਂ ਆਪ ਮਿਲ ਜੁਲ ਕੇ ਜਿਹੜਾ ਨਾ ਕੰਮ ਕਰਵਾਇਆ ਸਾਰਾ ਕਮਰਿਆਂ ਦਾ ਜੋ ਕੁਛ ਵੀ ਹੈ ਵਰਤੀ ਵੀ ਕਰ ਰਹੇ ਨਾਲ ਰਲ ਮਿਲ ਕੇ। ਅਤੇ ਇਸ ਕਰਕੇ ਨਾ ਮੈਂ ਵੀਡੀਓ ਨਹੀਂ ਬਣਾ ਸਕਿਆ, ਨਹੀਂ ਤਾਂ ਮੈਂ ਵੀਡੀਓ ਜ਼ਰੂਰ ਬਣਾਉਂਦਾ ਤੁਹਾਨੂੰ ਵਿਖਾਉਂਦਾ ਕਿ ਅਸੀਂ ਕਿਹੜੇ ਤਰੀਕੇ ਨਾਲ ਸਟਾਰਟਿੰਗ ਔਰ ਉੱਤੇ ਤੱਕ ਜਿਹੜਾ ਨਾ ਕੰਮ ਕੰਪਲੀਟ ਕਿਸ ਤਰ੍ਹਾਂ ਦਾ ਕੀਤਾ। ਅਤੇ ਇਹ ਵੀ ਤੁਹਾਨੂੰ ਅਸੀਂ ਮੇਰਾ ਅੱਜ ਮੌਕਾ ਮਿਲਿਆ ਕਿ ਮੈਂ ਵੀਡੀਓ ਬਣਾ ਕੇ ਅਤੇ ਆਪਣੇ ਜਿੰਨੇ ਵੀਵਰ ਨੇ ਮੈਂ ਉਹਨਾਂ ਨੂੰ ਦਿਖਾ ਸਕਾਂ ਅਸੀਂ ਜਿਹੜੀ ਵਰਤੀ ਪਾ ਰਹੇ ਹਾਂ, ਮਤਲਬ ਮੱਟੀ ਛੱਟੀ ਜਿਹੜੀ ਹੈ ਨਾ ਵਰਤੀ ਵਗੈਰਾ ਦਾ ਨਿਜ਼ਾਮ ਕਮਰਿਆਂ ਦਾ ਜੋ ਕੁਛ ਵੀ ਹੈ ਲਾਗਤ ਵਗੈਰਾ ਮੈਂ ਤੁਹਾਨੂੰ ਦੱਸਿਆ, ਅਜੇ ਵੀ ਕੁਛ ਗੱਲਾਂ ਬਾਤਾਂ ਨੇ ਜਿਹੜੀਆਂ ਇਨਸ਼ਾਅੱਲਾ ਮੈਂ ਤੁਹਾਨੂੰ ਸ਼ੇਅਰ ਕਰਾਂਗਾ। ਅਤੇ ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਅਸੀਂ ਔਰ ਵੀਡੀਓ ਤੁਹਾਡੇ ਤੱਕ ਮੈਂ ਜਲਦ ਪਹੁੰਚਾ ਸਕਾਂ। ਅਤੇ ਅੱਜ ਦੀ ਵੀਡੀਓ ਦਾ ਕਰਨਾ ਐਂਡ, ਅਗਲੀ ਵੀਡੀਓ 'ਚ ਮਿਲਾਂਗੇ। ਅੱਲਾ ਹਾਫਿਜ਼।